ਅੱਜ ਬਠਿੰਡਾ ਦੇ ਵਿੱਚ ਰਾਸ਼ਨ ਕਾਰਡਾਂ ਨੂੰ ਲੈ ਕੇ ਡੀਸੀ ਦਫ਼ਤਰ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਓ ਦੇਖਦੇ ਹਾਂ ਕੀ ਹੈ ਪੂਰਾ ਮਸਲਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਪਾਰਟੀ ਦੀ ਸਰਕਾਰ ਮੁਰਦਾਬਾਦ, ਝਾੜੂ ਵਾਲਿਆਂ ਦੀ ਸਰਕਾਰ ਮੁਰਦਾਬਾਦ, सरकार मुर्दावा, पंजाब सरकार मुर्दावा, डूंगी बोली सरकार मुर्दावा, डूंगी बोली सरकार मुर्दावा, गरीबा का राशन खाने वाली सरकार मुर्दावा, गरीबा का राशन खाने वाली सरकार मुर्दावा, गरीबा का आटा दाल खाने वाली सरकार मुर्दावा, गरीबा का आटा दाल खाने वाली सरकार मुर्दावा, राशन खा गई हाय हाय, राशन खा गई हाय, गरीबा का राशन खा गई हाय, गरीबा का 1000 रुपया खा गई हाय। मेरा नाम जी मलकीत सिंह MCA जी, मैं 50 नंबर वार्ड का, जो कि सरकार ने जो वोटा लैनिया सी गरीब इलाके चो, क्योंकि मेरा जो वार्ड है 50 नंबर, मैं दस दिया थोड़ा बहुत ही गरीब है। मेरे 50 नंबर वार्ड के 80% लोग गरीब रेंदे, 30% लोग झुग्गियां रेंदे है। तो मैं बड़ी दुख की दुख ना कहना पै रहा भी उस इलाके दे विच कार्ड इन्ने कट दिते गए, तुसीं सोच भी नहीं सकते। जे उस इलाके 600 कार्ड है तो 300 कार्ड बचे, तो 300 कट दिता गया। जिहड़ा 300 बचे उन्होंने भी एक परिवार मगर दो जीआं नूं कणक दिंदे आ। सो असी अज सारियां साड़ियां मावां ते भैणां सारे महल्ले दे लोग इकट्ठे होकर आए हैं। DC साहब नूं असी मिलांगे ते DC साहब नूं बेनती करांगे भी जिहड़े इन्हां दे कार्ड आ, 3-3 नूं कणक दित्ती जाए, 3-3 नूं राशन दित्ता जाए। जिहड़ी कोई इनकुआरी करनी है वो सानूं नाल लै के MCA नूं, महल्ले दे MCA नूं पता हुंदा है साडी ड्यूटी बनदी है, किहड़ा गरीब है ते किहड़ा अमीर है। साडे बिना पुछे गए लोगों के कार्ड कट्टे गए। मैं DC साहब नूं बेनती तुहाडे लई भी करदा, प्रशासन नूं करदा, जिहड़े आम पार्टी के साडे लीडर साहब आ, इन्ने लीडर बने हुए, चेयरमैन किन्ने चेयरमैन आम पार्टी के, MLA साहब किन्नी किन्नी बड़ियां गल्लां करदे सी, 1000 रुपये देण दियां, ये शगन स्कीमां देण दियां, वो छड्डो तुसीं, 99 हज़ार तो देना ही किसी होर तां गरीबां दा कार्ड कणक वाले कार्ड कट दित्ते गए। अज असीं उन्हां चिर इत्थों नहीं जाणा जिन्हां चिर साडे कणक दे कार्ड चालू नहीं किए जाते, जिन्हां चिर इन्हां नूं राशन नहीं दिता जाता। जे कोई इनकुआरी करनी है तो मैं कहना करन, एक 50 नंबर वार्ड खेता सिंह बस्ती दे विच 100 गज जिहड़ी जगह हुंदी है उहदा रेट हैगा 1500 रुपया, एक मॉडल टाउन के बंदा 100 गज के राशन लै रहा वो रेट है 60,000 रुपया। तुम 60,000 रुपये वाले बंदे एक खेता सिंह बाती लोगों रला रहे हो, ये बिल्कुल गलत गल है। क्योंकि जिमें अपने ऑफिसर का होंगे गा, एक सीनियर ऑफिसर एक जूनियर होंगे, उन्होंने तनखा भी जूनियर की मिलती होंगी, पर इन्होंने एको रेट करता कि 100 गज तो थान बड़े कार्ड कट देंगे, पर 100 गज की जी वैल्यू भी पानी चाहिए सरकार को। यही गा भी एक तो BBR बैठा है, एक खेता सिंह बस्ती बैठा है। सो अज साडा यही मकसद है भी असी सरकार गूंगी बोली सरकार है जी झाड़ू वाले की, इन्हों याद करवाना चाहते। आ जी मावं मैं कुछ सिखा के नहीं लिया, दसो भाई तुम्हें सिखा के तो नहीं लैके आया, किसी को राशन राशन मिला, किसी को 1000 रुपया मिलया, किसी की धी किसी के धी के विह किसी को पहुंचा ही सकन आया, दसो अच कि जान लोग, यह किधर जान लोग अज ये, ये मैंने बड़ा दुख लगता। 80-80 साल दिया मेरिया मावं, अज 90-90 साल दिया मावं, जिन्होंने घर बैठ के पोते तो सेवा करवानी सी, अज वो कणक वाले कार्ड वास्ते इतने दर दर ढक्के खा रही हैं, तो असी अज सीधा नहीं आए। मैं तो मीडिया ने दसना चाहना भरावान को, थोनू असी एक हफ्ता पहला भी इस तरह का कट कर असी प्रशासन को चेतावनी दी सी, असी प्रशासन को कहा कि असी बुधवार को आवेंगे DC साहब के, असी झाड़ू दफ्तर लावेंगे। पर मैनू इन्नी दुख ना गल कहना पै रही है, मैं यार MSC 2-3 बार जितया होया गा, मैं पंजाब कांग्रेस का डेलीगेट भी हाँ, मेरी भी सुनवाई नहीं की, मैंने किसी अफसर का फोन तक नहीं आया। अब दसो मेरा अच्छ रेट बनता कि नहीं बनता, मैं इतने धरना ला के बैठूंगा, पहले DC साहब को मिलेंगे, DC साहब तो बाद जो उन्होंने भरोसा कोई ना दवाया तो पक्के तौर पर धरना ला के अं बैठा, जो भी करना पे असी करा। राशन खाने वाली सरकार हाय, गरीबा का राशन खाने वाली सरकार हाय, आज आज पंजाब सरकार मुर्दाबाद, मुर्दाबाद।
ਅਸੀਂ ਆਏ ਜੀ ਸਾਡੀ ਕਣਕ ਵੀ ਖਾ ਲਈ ਸ਼ਗਨ ਸਕੀਮ ਵੀ ਖਾ ਲਈ ਕਾਰਡ ਵੀ ਕੱਟਤੇ ਅਸੀਂ ਜਾਈਏ ਤਾਂ ਜਾਈਏ ਕਿੱਥੇ ਭੁੱਖੇ ਮਰਦੇ ਆ ਜਵਾਕ ਸਾਡੇ ਅਸੀਂ ਬਿਲਕੁਲ ਜਮਾਂ ਭੁੱਖੇ ਬੈਠੇ ਹਾਂ ਸਾਰਾ ਦਿਨ ਕਿਸੇ ਤਾਂ ਜਾਂਦੇ ਤਾਂ ਅਗਲਾ ਜੇ ਜ਼ਿਮੀਦਾਰਾਂ ਦਾ ਜਾਂਦੇ ਅਗਲਾ ਕਹਿੰਦਾ ਵਿਆਜ ਲਾਵਾਂਗੇ ਅਸੀਂ ਕੀ ਕਰਕੇ ਐਂ ਬੋਲਦੇ ਜੀ ਵੀ ਸਾਡੀ ਬੇਨਤੀ ਆ ਵੀ ਸਾਡੀ ਲਾਗੂ ਹੋ ਜਾਏ ਸਾਰੀ ਚੀਜ਼ ਜਿਵੇਂ ਸਾਡੀ ਕਿਉਂ ਕੱਟਤੀ ਹੈ ਕਿ ਕਾਰਨ ਕਹਿੰਦਾ ਕੋਈ ਨਹੀਂ ਕੋਈ ਜਗ੍ਹਾ ਹੈਗੀ ਹੈ ਕਿਸਣ ਵੀ ਨਹੀਂ ਇਹਨਾਂ ਨੇ ਝਾੜੂ ਆਈ ਸਰਕਾਰ ਇਹ ਤਾਂ ਕਹਿੰਦੇ ਬਦਲਾ ਲਿਆਵਾਂਗੇ ਜੀ ਠੀਕ ਹੈ ਜੇ ਬਦਲਾ ਕਾਹਦਾ ਲਿਆਵਾਂਗੇ ਕਿਸੇ ਬੋਲਣਾ ਪਾ ਹੋਰ ਪਾ ਹੁਣ ਫਿਰ ਮਾਤਾ ਜਾਂ ਤਾਂ ਬੋਲਣਾ ਤੇ ਜੇ ਬੋਲਣਾ ਤਾਂ ਇੱਥੇ ਆ ਕੇ ਬੋਲਣਾ ਬੋਲ ਫਿਰ ਬੋਲ ਹਟ ਜਾ ਰਾਮ ਨਾਲ ਕੀ ਨਾਮ ਹੈ ਤੁਹਾਡਾ ਚਰਨਜੀਤ ਕਿਉਂ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਜ਼ਬਰਦਸਤ ਕਰ ਰਹੇ ਆ ਵੀ ਸਾਨੂੰ ਕਣਕ ਨਹੀਂ ਮਿਲੀ ਸਾਡੇ ਕਾਰਡ ਕਿਉਂ ਕੱਟੇ ਗਏ ਕਿਸੇ ਗੱਲ ਨੂੰ ਕੱਟੇ ਗਏ ਕਿੰਨਾ ਸਮਾਂ ਹੋ ਗਿਆ ਕਣਕ ਨਹੀਂ ਮਿਲੀ ਤੁਹਾਨੂੰ ਸਾਨੂੰ ਕੋਈ ਸਾਲ ਹੀ ਹੁਣ ਮਿਲੀ ਨਹੀਂ ਸਾਨੂੰ ਜਮਾਂ ਹੀ ਨਹੀਂ ਮਿਲੀ ਕਣਕ ਸਾਡੇ ਕਾਰਡ ਜਿੰਨੇ ਵੀ ਸਾਰੇ ਕੱਟੇ ਗਏ ਗਰੀਬਾਂ ਦੇ ਕਿਉਂ ਕੱਟੇ ਕੀ ਕਹਿੰਦੇ ਹੈਗੇ ਹੁਣ ਤੁਹਾਨੂੰ ਪਰ ਸਰਕਾਰ ਸਾਨੂੰ ਕੀ ਕਹਿੰਦੇ 100 ਸੁਕਾ ਜਗ੍ਹਾ ਵੱਧ ਜਗ੍ਹਾ ਕੀ ਗੱਲ ਵੀ ਵੱਧ ਜਿੰਨਾ ਮਿਲ ਜੀ ਨਹੀਂ ਕਣਕ ਜਿਨ੍ਹਾਂ ਦੇ ਇੰਨੇ ਨੇ ਪੈਲੀਆਂ ਆ ਜਾਇਆ ਤਾਂ ਉਹਨਾਂ ਨੂੰ ਕਣਕ ਮਿਲੀ ਜਾਂਦੀ ਹੈ ਜਿਹੜੇ 40000 ਬੰਦੇ ਉਹਨਾਂ ਨੂੰ ਕਿਉਂ ਨਹੀਂ ਕਣਕ ਮਿਲਦੀ ਕੀ ਕਾਰਨ ਹੈ ਵੀ ਪਹਿਲਾਂ ਮਿਲਦੀ ਸੀ ਕੀ ਕਰਨ ਪਹਿਲਾਂ ਮਿਲਦੀ ਸੀ ਤੇ ਹੁਣ ਕਿਉਂ ਕੱਟਤੀ ਹੁਣ ਕਾਹਦ ਸਾਨੂੰ ਕਿਹਦਾ ਕਿਉਂ ਕੱਟਤੀ ਸਰਕਾਰ ਨੂੰ ਕਿਦੋਂ ਤੋਂ ਮਿਲਣ ਲੱਗੀ ਸੀ ਕਿ ਤੁਹਾਨੂੰ ਕਣਕ ਸਾਨੂੰ ਜਦੋਂ ਦਾ ਕਾਰਡ ਬਣਿਆ ਕਾਲੀਆਂ ਦਾ ਆਇਆ ਸਾਨੂੰ ਉਹਦੇ ਕਾਰਡ ਬਣੇ ਜਾਂਦਾ ਤੇ ਕੱਟੀ ਕਿਦੋਂ ਗਈ ਹੈਗੀ ਕੱਟੇ ਸਾਡੇ ਹੁਣ ਗਏ ਆ ਕਿੰਨਾ ਕਿ ਚੜੋਗਾ ਮਹੀਨਾ 2 ਮਹੀਨੇ 4 ਮਹੀਨੇ ਆ ਮਹੀਨਾ ਹੀ ਹੋਇਆ ਮਹੀਨਾ ਵੀ ਨਹੀਂ ਹੋਇਆ ਤਾਂ ਜੇ ਕਣਕ ਨਾ ਮਿਲੀ ਫਿਰ ਕੀ ਕਰੋਗੇ ਜੇ ਕਾਰਡ ਨਹੀਂ ਉਹਨਾਂ ਨੇ ਸਾਡੇ ਤੇ ਅਸੀਂ ਧਰਨਾ ਲਾਵਾਂਗੇ ਇੱਥੇ ਧਰਨੇ ਲਾਵਾਂਗੇ ਇੱਥੇ ਬੈਠਾਂਗੇ ਜਿੰਨੇ ਤੱਕ ਅੱਜ ਕਿੱਥੇ ਆਏ ਹੋ ਅੱਜ ਇੱਥੇ ਆਏ ਧਰਨਾ ਲਾਉਣੀ ਆ ਗੁਬਾਰੇ ਵੇਚ ਕੇ ਝਾੜੀ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਆਂਗੇ ਤੇ ਜਿਹੜੇ ਜਿਨ੍ਹਾਂ ਦੇ ਕਰਦੇ ਆ ਸਰਕਾਰੀ ਨੌਕਰੀਆਂ ਜਿਨ੍ਹਾਂ ਦੇ ਘਰ ਦੀਆਂ ਕਾਰਾਂ ਚੱਲਦੀਆਂ ਉਹਨਾਂ ਨੂੰ ਦਾਣੇ ਮਿਲੀ ਜਾਂਦੇ ਅਸੀਂ ਅੱਖਾਂ ਨਾਲ ਵੇਖਿਆ ਸੀ ਤੇ ਸਾਡੇ ਦਿਹਾੜੀਦਾਰਾਂ ਦੇ ਰਾਸ਼ਨ ਕਾਰਡ ਕੱਟ ਕੇ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਗਰੀਬ ਹੈਗੇ ਉਹਨਾਂ ਨੂੰ ਅੱਗੇ ਇੰਨੀਆਂ ਸਰਕਾਰਾਂ ਆਈ ਕਾਂਗਰਸ ਦੀ ਵੀ ਆਈ ਅਕਾਲੀਆਂ ਦੀ ਵੀ ਆਈ ਸਾਨੂੰ ਆਪ ਉੱਪਰ ਕੀ ਕਰਦੇ ਸਾਨੂੰ ਕੋਈ ਮਤਲਬ ਸਾਨੂੰ ਸਾਡੇ ਦਾਣੇ ਤਾਂ ਮਿਲਣੇ ਚਾਹੀਦੇ ਸਾਡੇ ਜਿਹੜੇ ਦਾਣੇ ਮਿਲਦੇ ਉਹ ਇਸ ਸਰਕਾਰ ਨੇ ਕੱਟਤੇ ਸਾਡੀ ਤਾਂ ਇਹੀ ਬੇਨਤੀ ਹੈ ਡੀਸੀ ਸਾਹਿਬ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਗਰੀਬਾਂ ਦੇ ਰਾਸ਼ਨ ਕਾਰਡ ਹੈ ਜਿਹੜੇ ਬਣਨੇ ਚਾਹੀਦੇ ਆ ਜੇ ਚੰਗਾ ਕਰਨਗੇ ਮਾੜਾ ਕਰਨਗੇ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਕੋਈ ਲਾਣ ਵੋਟਾਂ ਵਾਲੇ ਆਉਣਗੇ ਆਪੇ ਲੋਕੀ ਲਾਣਤਾ ਦੇਣਗੇ ਸਾਨੂੰ ਤਾਂ ਸਾਡੇ ਦਾਣੇ ਨਾਲ ਮਤਲਬ ਹੈ ਸਾਡੇ ਗਰੀਬਾਂ ਦੇ ਜਿੰਨੇ ਵੀ ਬੱਚੇ ਪ੍ਰੀ ਗਰੀਬ ਪਰਿਵਾਰ ਉਹਨਾਂ ਨੂੰ ਆਪਣਾ ਰਾਸ਼ਨ ਮਿਲਣਾ ਚਾਹੀਦਾ ਅਸੀਂ ਰਾਸ਼ਨ ਵਾਸਤੇ ਆਏ ਹਾਂ ਡੀਸੀ ਸਾਹਿਬ ਅੱਗੇ ਇਹੀ ਬੇਨਤੀ ਕਰਾਂਗੇ ਵੀ ਸਾਨੂੰ ਸਾਡਾ ਰਾਸ਼ਨ ਗਰੀਬਾਂ ਨੂੰ ਮਿਲਣਾ ਚਾਹੀਦਾ ਸਾਡਾ ਹੱਕ ਇਹ ਤਾਂ ਨਹੀਂ ਮਰਨਾ ਚਾਹੀਦਾ ਪੈਨਸ਼ਨਾਂ ਨਾ ਮਿਲਣ ਔਰ ਸਕੀਮ ਸਕੀਮਾਂ ਨਾ ਦੇਣ ਉਹਨਾਂ ਦੀ ਮਰਜ਼ੀ ਸਾਨੂੰ ਰਾਸ਼ਨ ਤੱਕ ਮਤਲਬ ਹੈ ਸਾਨੂੰ ਰਾਸ਼ਨ ਮਿਲੇ ਕਹਿੰਦੇ ਗਰੀਬਾਂ ਦਾ 1000 ਰੁਪਿਆ ਖਾ ਗਏ ਹਾਏ ਪਰ ਮੈਂ ਇਹ ਬੇਨਤੀ ਕਰਾਂ ਵੀ ਸਾਨੂੰ ਲੋਕ ਵੋਟਾਂ ਪਾ ਕੇ ਜਿਤਾਉਂਦੇ ਨੇ ਸਾਡਾ ਕੰਮ ਕੀ ਹੁੰਦਾ ਹੈਗਾ ਜਦੋਂ ਇਹ ਕਾਰ ਕੱਟਣ ਵਾਸਤੇ ਇਹਨਾਂ ਦੇ ਅਧਿਕਾਰੀ ਆਉਂਦੇ ਸਾਨੂੰ ਨਾਲ ਕਿਉਂ ਨਹੀਂ ਲੈਣਾ ਅਸੀਂ ਕੋਲੇ ਹੁੰਦੇ ਸੀ ਕਹਿੰਦੇ ਵੀ ਹਾਂ ਮਾਤਾ ਜਿਹੜੀ ਗਰੀਬ ਹੈ ਜਿਹਦਾ ਨਾਂ ਕੱਟ ਅੱਛੇ ਤਰੀਕੇ ਰਹਿਣਾ ਅਸੀਂ ਤਾਂ ਮਗਰ ਵੀ ਅੱਜ ਆਉਂਦੇ ਨਹੀਂ ਸੀਗੇ ਜੇ ਇਹਨੇ ਗਲਤ ਸਤਕ ਬਣਵਾਇਆ ਹੁੰਦਾ ਸਾਨੂੰ ਸਿਰਫ ਇੱਕ ਨਾਮ ਐਮ ਸੀ ਆ ਸੀ ਸਾਡਾ ਰੈਂਟ ਕਿੱਥੇ ਲੈ ਗਿਆ ਫਿਰ ਸਾਡਾ ਰੈਂਟ ਖਤਮ ਹੋ ਗਿਆ ਫਿਰ ਤਾਂ ਜੇ ਸਰਕਾਰ ਕੁਛ ਕਰਨਾ ਚਾਹੁੰਦੀ ਤਾਂ ਆਪਦੇ ਬੰਦੇ ਲਾ ਕੇ ਫਿਰ ਸਹੀ ਤਰ੍ਹਾਂ ਪੜਤਾਲ ਕਰਦੀ ਕੀ ਪੜਤਾਲ ਕਰੀ ਹੈ ਜਿਹੜਾ 50 ਨੰਬਰ ਵਾਰਡ ਹੈ ਸਾਰੇ ਸ਼ਹਿਰ ਅਤੇ ਸਾਰੇ ਅਫਸਰਾਂ ਨੂੰ ਪਤਾ ਵੀ ਕਰੀ ਜਾਂਦੀ ਹੈ ਸਭ ਤੋਂ ਉੱਤੇ ਸਾਰੇ ਤੁਸੀਂ ਤਾਂ ਸਾਰਾ ਰਾਖਵਾ ਦੇਖਿਆ ਸਾਰਾ ਗਰੀਬ ਏਰੀਆ ਉੱਥੇ ਝੁੱਗੀਆਂ 'ਚ ਲੋਕ ਰਹਿੰਦੇ ਆ ਆਹ ਇਹਨਾਂ ਦੀ ਕਿਹੜੀ ਕੋਠੀ ਪਾਈ ਆ ਆਹ ਮਾਤਾ ਦੀ ਆਹ ਇਹਦੀ ਕਿਹੜੀ ਕੋਠੀ ਪਾਈ ਹੈ ਸਾਰੇ ਝੁੱਗੀਆਂ 'ਚ ਲੋਕ ਸਭ ਝੁੱਗੀਆਂ 'ਚ ਰਹਿੰਦੇ ਆ ਸਾਨੂੰ ਆਰਜੀ ਬਿਠਾਏ ਆ 13 'ਚ ਬਿਠਾਏ ਸੀ ਸਰੂਪ ਚੰਦ ਨੇ ਅਕਾਲੀ ਦੀ ਸਰਕਾਰ ਦੇ ਇੱਦਾਂ ਦੀਆਂ ਜਗ੍ਹਾ ਹੈ ਸਾਡੇ ਕੋਲ ਉਹਦੇ ਵਿੱਚ ਅਸੀਂ ਸਾਰੇ ਜਿਹੜੇ ਹੈਗੇ ਆ ਲਿਸਟਾਂ ਬਣਾ ਦਿੱਤੀਆਂ ਅਫਸਰਾਂ ਦੀਆਂ ਵੀ ਡਿਊਟੀਆਂ ਲਾ ਦਿੱਤੀਆਂ ਕਿਹੜਾ ਕਿਹੜੇ ਅਫਸਰ ਨੇ ਕਿਹੜੇ ਕਿਹੜੇ ਵਾਰਡਾਂ 'ਚ ਜਾਣ ਕਿਹੜੇ ਕਿਹੜੇ ਪਿੰਡਾਂ 'ਚ ਜਾਣ
ਤੁਹਾਡੇ ਜਿੰਨੇ ਕਾਰਡ ਕੱਟੇ ਗਏ ਉਹ ਸਾਰੇ ਅਸੀਂ ਵੈਰੀਫਾਈ ਕਰਵਾ ਲਏ। ਇੱਕ ਵਾਰ ਉਹਦੇ ਵਿੱਚੋਂ ਜਿਹੜੇ ਅਯੋਗ ਪਾਏ ਗਏ ਉਹ ਯੋਗ ਕਰਾਂਗੇ, ਜਿਹੜੇ ਯੋਗ ਪਾਏ ਗਏ ਯੋਗ ਕਰਾਂਗੇ, ਠੀਕ ਹੈ। ਉਹ ਸਾਰਾ ਅਸੀਂ ਡਿਊਟੀਆਂ ਲਾ ਦਿੱਤੀਆਂ ਗਈਆਂ ਜੀ, ਸਾਰੇ ਆਰਡਰ ਅਸੀਂ ਕਰ ਦਿੱਤੇ ਗਏ ਹੈਗੇ। ਇਹੀ ਸਾਨੂੰ ਉੱਪਰੋਂ ਇੰਸਟ੍ਰਕਸ਼ਨ ਹੈਗੀ ਵੀ ਦੁਬਾਰਾ ਇਹਨਾਂ ਦੀ ਰੀਵੈਰੀਫਿਕੇਸ਼ਨ ਕਰਾਓ, ਉਸੇ ਬੰਦੇ ਨਾਲ ਕੋਈ ਜਾਤੀ ਨਹੀਂ ਹੋਣੀ ਚਾਹੀਦੀ। ਸੁਣੋ ਧਿਆਨ, ਸੁਣੋ ਧਿਆਨ। ਅਤੇ ਉਹ ਡੀਐਫਐਸਓ ਸਾਹਿਬ ਵੀ ਆਏ, ਠੀਕ। ਸੋ ਇਹਦੇ ਵਿੱਚ ਤੁਸੀਂ ਥੋੜ੍ਹਾ ਟਾਈਮ ਲੱਗ ਸਕਦਾ, ਲੇਕਿਨ ਤੁਹਾਡੇ ਨਾਲ ਅਸੀਂ ਯਾਨੀ ਕਿ ਕੋਈ ਵੀ ਇਸ ਤਰ੍ਹਾਂ ਨਹੀਂ ਹੋਊਗਾ ਜਿਹਦਾ ਕਾਰਡ ਯਾਨੀ ਕਿ ਅਯੋਗ ਹੈਗਾ ਉਹ ਯੋਗ ਹੀ ਹੋਊਗਾ, ਜਿਹਦਾ ਯੋਗ ਕਰਨ ਵਾਲਾ ਉਹ ਯੋਗ ਕਰਨ ਵਾਲਾ। ਵੈਰੀਫਿਕੇਸ਼ਨ ਸਾਰੀ ਅਸੀਂ ਕਰਾਵਾਂਗੇ, ਥੋੜ੍ਹਾ ਟਾਈਮ ਲੱਗੂਗਾ, ਉਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਆਪਣਾ ਇੰਤਜ਼ਾਰ ਕਰੋ। ਇੱਕ ਵਾਰੀ ਇਹਨਾਂ ਨੂੰ ਰਾਸ਼ਨ ਉਸੇ ਤਰ੍ਹਾਂ ਦਿੱਤਾ ਜਾਵੇ, ਦੁਬਾਰਾ ਲੰਬਾ ਸਮਾਂ ਤੁਹਾਨੂੰ ਮਿਲ ਜੂਗਾ, ਦੁਬਾਰਾ 6 ਮਹੀਨੇ ਬਾਅਦ ਆਉਣੀ ਹੈ, ਉਦੋਂ ਤੁਸੀਂ ਕਰ ਲਓ ਇਨਕੁਆਇਰੀ। ਅੱਜ ਇਹਨੂੰ ਰੋਕ ਕੇ ਸਾਲ 'ਚ 2 ਮਹੀਨੇ ਤਾਂ ਆਪਾਂ ਮਾਰ ਰਹੇ ਹਾਂ, ਅਤੇ ਅੱਜ ਹੀ ਮਾਰ ਰਹੇ ਹਾਂ। ਜੇ ਆਪਾਂ ਸਾਫ ਇਨਕੁਆਇਰੀ ਕੀਤੀ 5 ਸਾਲਾਂ 'ਚ ਸਾਲ ਦੀਆਂ ਕਣਕਾਂ ਦੀ ਮਾਰਤੀ, ਆਪਾਂ ਇਸ ਤਰ੍ਹਾਂ ਪਹਿਲਾਂ ਪੈਸਲ 'ਚ ਹੋਇਆ ਗਾ, ਇਨਕੁਆਇਰੀ ਕਰੀਏ ਲੋਕਾਂ ਦੀ ਸਾਲ 'ਚ 4 ਮਹੀਨੇ ਪੈਸਲ ਮਾਰਤੀ, ਬਾਕੀ ਦੇਤੀ 8 ਮਹੀਨਿਆਂ ਦੀ। ਲੋਕ ਭੁੱਲ ਜਾਂਦੇ, ਜਿਹੜੇ ਗਰੀਬ ਲੋਕ ਹੈ ਜੀ, ਇਹਨਾਂ ਨੂੰ ਤੁਰੰਤ ਇੱਕ ਵਾਰੀ ਚਾਲੂ ਕੀਤੀ ਜਾਵੇ, ਤੁਰੰਤ ਇਹਨੇ ਸਾਰਿਆਂ ਦੀ ਬਹਾਲ ਕੀਤੀ ਹੈ। ਗੱਲ ਇਹਦੇ 'ਚ ਇਹੀ ਹੈ ਨਾ, ਜਿਵੇਂ ਹੁਣ ਜਿਹਨਾਂ ਨੂੰ ਕਾਰਡ ਜਿਹਨਾਂ ਦੇ ਬਣੇ ਨੇ ਆਪਾਂ ਕਣਕ ਉਹਨਾਂ ਨੂੰ ਦਿੰਦੇ ਹੈਗੇ ਹਾਂ, ਹੁਣ ਕਾਰਡਾਂ ਦੀ ਜਿਵੇਂ SDM ਸਾਹਿਬ ਨੇ ਵੀ ਦੱਸਿਆ ਵੈਰੀਫਿਕੇਸ਼ਨ ਚੱਲ ਰਹੀ ਹੈ, ਵੈਰੀਫਿਕੇਸ਼ਨ ਦੇ ਵਿੱਚ ਕਈ ਸਹੀ ਹੋਏ ਹੈਗੇ ਨੇ ਕਾਰਡ, ਕਈ ਨਹੀਂ ਸਹੀ ਪਾਏ ਗਏ, ਜਿਹੜੇ ਨਹੀਂ ਸਹੀ ਪਾਏ ਗਏ ਉਹਨਾਂ ਨੂੰ ਫਿਲਹਾਲ ਕਣਕ ਨਹੀਂ ਦਿੱਤੀ ਜਾ ਰਹੀ ਹੈ ਜੋ ਹਦਾਇਤਾਂ ਹੈਗੀਆਂ ਨੇ। ਬਟ ਇਹਦੇ 'ਚ ਇਹ ਵੀ ਨਹੀਂ ਹੈਗਾ, ਉਹਨਾਂ ਦੇ ਵਿੱਚੋਂ ਦੇਖੋ ਸਾਡੇ ਕੋਲ ਵੀ ਦਰਖਾਸਤਾਂ ਆ ਰਹੀਆਂ ਨੇ SDM ਸਾਹਿਬ ਦੇ ਆਫਿਸ 'ਚ ਵੀ ਆ ਰਹੀਆਂ ਨੇ ਕਿ ਜੀ ਸਾਡਾ ਗਲਤ ਕੱਟਿਆ ਗਿਆ ਕਾਰਡ, ਕੱਟਿਆ ਨਹੀਂ ਜਾਣਾ ਚਾਹੀਦਾ ਸੀ। DC ਸਾਹਿਬ ਨੇ ਦੁਬਾਰਾ ਆਰਡਰ ਕੀਤੇ ਨੇ ਕਿ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਉਹਨਾਂ ਨੂੰ ਇੱਕ ਵਾਰੀ ਆਪਾਂ ਦੁਬਾਰਾ ਚੈੱਕ ਕਰਵਾ ਲਈਏ, ਜੇ ਉਹਨਾਂ ਦੇ ਵਿੱਚੋਂ ਕਈ ਸਹੀ ਹੈਗੇ ਨੇ, ਜਿਹੜੇ ਲੋੜਵੰਦ ਨੇ ਉਹਨਾਂ ਦੇ ਜੇ ਕਿਤੇ ਗਲਤ ਕੱਟੇ ਗਏ ਨੇ ਤਾਂ ਆਪਾਂ ਉਹਨਾਂ ਨੂੰ ਦਰੁਸਤ ਕਰਾ ਲਈਏ। ਉਹ ਕੰਮ ਹੁਣ ਚੱਲ ਰਿਹਾ, ਉਹਨੂੰ ਅਜੇ ਹਫ਼ਤਾ ਕੁ ਲੱਗੇਗਾ, ਅਤੇ ਉਸ ਤੋਂ ਬਾਅਦ ਜੇ ਉਹ ਉਹਨਾਂ ਦੇ ਵਿੱਚ ਠੀਕ ਹੋ ਜਾਂਦੇ ਨੇ ਉਹਨਾਂ ਨੂੰ ਵੀ ਕਣਕ ਮਿਲ ਜਾਣੀ ਹੈਗੀ ਹੈ। ਕਿੰਨਾ ਦੀ ਰਹਿ ਗਈ ਸਾਰੇ ਇਹਨਾਂ ਦਾ ਇਤਰਾਜ਼, ਇਹ ਹੈ ਵੀ ਜਿਹੜੇ ਕੋਟਿਆਂ ਵਾਲੀ ਕਣਕ ਤਾਂ ਲੈ ਗਏ, ਪਰਚਾ ਦੀ ਕਰ ਦਿਓ, ਅਸੀਂ ਕਣਕ ਦਾ ਪਿਸਾਬ ਨਹੀਂ ਹੋਇਆ, ਤੁਸੀਂ ਮੰਨੋ ਵੀ ਹਾਂ ਅਸੀਂ ਪਰਚਾ ਖਰਚ ਕਰਾਂਗੇ ਪਰਚਾ ਦੋਨੋਂ 'ਤੇ, ਉਹ ਤਾਂ ਕਣਕ ਲੈ ਗਏ ਜਿਹਦੇ ਕੋਲ ਕਾਰ ਹੈ ਮੋਟਰਸਾਈਕਲ ਹੈ, ਤਿੰਨ ਗੱਡੀਆਂ ਆਏ ਮੋਟੀਆਂ ਸਾਰਿਆਂ ਨੂੰ ਮਿਲੀ ਮਿਲੀ, ਇਹ ਤਾਂ ਜਿਹੜੇ ਕਾਇਦ ਕਰਕੇ ਲੈ ਆਇਆ ਤੁਸੀਂ ਜਿਨ੍ਹਾਂ ਨੂੰ ਸੁਣੋ ਧਿਆਨ ਨਾਲ, ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਨਹੀਂ ਦੇਣੀ ਬਣਦੀ ਸੀ MC ਸਾਹਿਬ, ਸਾਨੂੰ ਲਿਸਟ ਦੇ ਦੇਣ ਅਸੀਂ ਵੈਰੀਫਾਈ ਕਰਾ ਲੈਂਦੇ ਉਹਨਾਂ ਦੀ ਵੀ, ਉਹ ਕਾਰਡ ਜੇ ਉਹ ਲੈ ਕੇ ਗਏ ਆ ਅਸੀਂ ਵਾਪਸ ਕਰਵਾ। ਚਲੋ ਠੀਕ ਹੈ, ਉਹ ਬੈਟਰ ਆਈ, ਪਰ ਇਹਨਾਂ ਨੂੰ ਅੱਜ ਕਿਵੇਂ ਭੰਬੂੜਾ ਕਿਉਂ ਦੱਸੋ ਨਾ, ਦੱਸ ਤਾਂ ਪਹਿਲਾਂ ਆਲਰੇਡੀ ਸਾਰੀ ਗੱਲ ਦੱਸ ਦਿੱਤੀ DFSC ਸਾਹਿਬ ਨੇ ਵੀ ਅਸੀਂ ਵੈਰੀਫਿਕੇਸ਼ਨ ਕਰਵਾ ਰਹੇ ਹਾਂ, ਉਹ ਵੈਰੀਫਿਕੇਸ਼ਨ ਹੋ ਜੂਗੀ ਵਿਦਨ ਵੀਕ, ਉਸ ਤੋਂ ਬਾਅਦ ਜਿੰਨਾ ਜਿਹੜੇ ਯੋਗ ਪਾਏ ਗਏ ਉਹਨਾਂ ਨੂੰ ਕਣਕ ਦਿੱਤੀ ਜਾਊਗੀ, ਜਿਨ੍ਹਾਂ ਨੂੰ ਨਹੀਂ ਦਿੱਤੀ। ਸੱਤ ਤੋਂ 10 ਦਿਨ ਦੇ ਵਿੱਚ ਲੱਗ ਸਕਦਾ ਸਮਾਂ, 10 ਦਿਨਾਂ ਦੇ ਵਿੱਚ ਤੁਹਾਡੇ ਜਿਹੜੇ ਕਿ ਜਿਹੜੇ ਕਾਰਡ ਯੋਗ ਪਾਏ ਗਏ ਹੈ ਉਹਦੀ ਦੁਬਾਰਾ ਵੈਰੀਫਾਈ ਕਰਕੇ ਜਿਹੜੇ ਯੋਗ ਹੋ ਜਾਣਗੇ।